ਇਹ ਚੀਜ਼ ਬਚਪਨ 'ਚ ਤੁਸੀਂ ਬਹੁਤ ਖਾਧੀ ਹੋਊਗੀ। ਤੁਸੀਂ ਕੀ ਮੈਂ ਵੀ ਬਹੁਤ ਖਾਧੀ ਏ। ਬਚਪਨ ਦੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਨੇ ਜਦੋਂ ਇਹ ਚੀਜ਼ ਬਣਾ ਕੇ ਖਾਈਏ, ਪਰ ਹੁਣ ਘੱਟ ਹੀ ਮਿਲਦੀ ਏ ਦੁਕਾਨਾਂ ਤੋਂ। ਤੇ ਇਹ ਮੈਂ ਘਰ ਵਿੱਚ ਬਣਾਈ ਹੈ ਤੇ ਬਿਲਕੁਲ ਇਦਾਂ ਦੀ ਬਣੀ ਜਿੱਦਾਂ ਅਸੀਂ ਬਚਪਨ ਵਿੱਚ ਖਾਂਦੇ ਹੁੰਦੇ। ਇਹਨੂੰ ਕਹਿੰਦੇ ਨੇ ਗੁਰਗੱਟਾ। ਚਲੋ ਜੀ ਰੈਸਪੀ ਸਟਾਰਟ ਕਰਦੇ ਹਾਂ। ਮੈਂ ਰਜਿੰਦਰ ਕੌਰ, ਸਵਾਗਤ ਹੈ ਤੁਹਾਡਾ ਪੰਜਾਬੀ ਲਾਈਫ ਐਂਡ ਵਲੌਗਸ ਚੈਨਲ ਦੇ ਵਿੱਚ। ਇਹ ਮੈਂ ਘਿਓ ਲਾ ਲਿਆ ਹੋਇਆ ਥਾਲੀ ਨੂੰ ਪਹਿਲਾਂ ਹੀ, ਕਿਉਂਕਿ ਜਲਦੀ ਕੰਮ ਕਰਨਾ ਪਏਗਾ। 2 ਮਿੰਟ ਵਿੱਚ ਇਹ ਰੈਸਪੀ ਤਿਆਰ ਹੋ ਜਾਣੀ ਹੈ। ਤੇ ਘਿਓ ਤਾਂ ਲਾਇਆ ਕਿ ਜਿਹੜਾ ਅਸੀਂ ਗੁੜ ਪਾਉਣਾ ਇਹਦੇ ਵਿੱਚ ਉਹ ਇਹਦੇ ਥਾਲੀ ਵਿੱਚੋਂ ਚੰਗੀ ਤਰ੍ਹਾਂ ਨਿਕਲ ਸਕੇ। ਉਹ ਤਾਂ ਤੁਹਾਨੂੰ ਪਤਾ ਹੀ ਹੈ, ਮੈਂ ਕਈ ਰੈਸਪੀਆਂ ਵਿੱਚ ਤੁਹਾਨੂੰ ਇਹ ਦੱਸਿਆ ਹੋਇਆ ਹੈ ਕਿ ਘਿਓ ਪਹਿਲਾਂ ਲਾਉਣਾ ਹੀ ਚਾਹੀਦਾ ਬਰਤਨ ਨੂੰ। ਇਹ ਮੈਂ ਗੁੜ ਲੈ ਲਿਆ। ਇਹ ਛੋਟੇ ਪੀਸਾਂ ਵਿੱਚ ਗੁੜ ਬਹੁਤ ਜਲਦੀ ਇਹ ਪਿਘਲ ਜਾਂਦਾ। ਤੁਸੀਂ ਹੋਰ ਵੀ ਗੁੜ ਲੈ ਸਕਦੇ ਹੋ, ਪਰ ਇਹ ਗੁੜ ਜਿਹੜਾ ਜਲਦੀ ਪਿਘਲ ਜਾਂਦਾ। ਹੁਣ ਪਹਿਲਾਂ ਅਸੀਂ ਗੁੜ ਦੀ ਚਾਣੀ ਬਣਾਉਣੀ ਹੈ। ਗੁੜ ਦੀ ਚਾਣੀ ਬਣਾਉਣ ਲਈ ਪਹਿਲਾਂ ਅਸੀਂ 1 ਚਮਚ ਦੇਸੀ ਘਿਓ ਲੈਣਾ। ਇਹਦੇ ਵਿੱਚ ਹੁਣ ਅਸੀਂ 1 ਚਮਚ ਪਾਣੀ ਪਾਉਣਾ ਹੈ ਤੇ 1 ਚਮਚ ਹੀ ਅਸੀਂ ਇਹਦੇ ਵਿੱਚ ਚੀਨੀ ਪਾ ਦੇਣੀ ਹੈ। ਚੀਨੀ ਨਾਲ ਥੋੜੀ ਜਿਹੀ ਵਿੱਚ ਸ਼ਾਈਨ ਆਏਗੀ, ਥੋੜੀ ਚਮਕ ਆਏਗੀ ਤੁਹਾਡੇ ਗੁੜ ਗੱਟੇ ਵਿੱਚ, ਤੇ ਥੋੜਾ ਕ੍ਰਿਸਪੀ ਬਣੇਗਾ, ਕੁਰਕਰਾ ਜਿਹਾ ਗੁੜ ਗੱਟਾ ਬਣੇਗਾ। ਬਹੁਤ ਟੇਸਟੀ ਲੱਗਦਾ ਖਾਣ 'ਚ, ਉਹ ਤਾਂ ਤੁਹਾਨੂੰ ਪਤਾ ਹੀ ਹੈ। ਤੇ ਹੁਣ ਅਸੀਂ ਇਹ ਜਿਹੜਾ ਗੁੜ ਇਹਨੂੰ ਪਿਘਲਾ ਲੈਂਦੇ ਹਾਂ। ਵੀਡੀਓ ਚੰਗੀ ਲੱਗੇਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਕਮੈਂਟ ਕਰਕੇ ਦੱਸਿਓ ਮੈਨੂੰ ਕਿ ਕਿੱਦਾਂ ਦੀ ਲੱਗੀ, ਤੁਹਾਨੂੰ ਕੀ ਯਾਦ ਆਇਆ ਬਚਪਨ ਦੀਆਂ ਯਾਦਾਂ ਕੁਛ, ਜਾਂ ਤੁਸੀਂ ਖਾਧਾ ਹੈ ਬਚਪਨ 'ਚ ਜਾਂ ਨਹੀਂ ਖਾਧਾ ਤਾਂ ਜ਼ਰੂਰ ਹੋਊਗਾ ਸਾਰਿਆਂ ਨੇ। ਤੇ ਇੱਕ ਹੋਰ ਰੈਸਪੀ ਏ, ਪਰ ਉਹ ਸਾਡੇ ਪੁਰਾਣੇ ਬਜ਼ੁਰਗਾਂ ਦੀ ਏ। ਉਹ ਮੇਰੇ ਮੰਮਾ ਨੇ ਮੈਨੂੰ ਬਣਾ ਕੇ ਦੱਸੀ ਸੀ ਤੇ ਮੈਂ ਖਾਧੀ। ਪਹਿਲਾਂ ਲੱਗਾ ਕਿ ਨਹੀਂ ਇੰਨੀ ਟੇਸਟੀ, ਪਰ ਜਦੋਂ ਖਾਧੀ ਤਾਂ ਬਹੁਤ ਟੇਸਟੀ ਲੱਗੀ। ਉਹ ਵੀ ਤੁਹਾਨੂੰ ਮੈਂ ਦੱਸਾਂਗੀ, ਉਹ ਵੀ ਗੁੜ ਵਿੱਚ ਹੀ ਬਣਦੀ ਹੈ, ਜਿਹਨੂੰ ਕੁੱਲਰ ਕਹਿੰਦੇ ਨੇ। ਕੁੱਲਰ ਦਾ ਤੁਹਾਨੂੰ ਜੇ ਨਹੀਂ ਪਤਾ ਤਾਂ ਮੈਂ ਅਗਲੀ ਵੀਡੀਓ ਕੁੱਲਰ ਦੀ ਹੀ ਪਾਉਂਗੀ। ਕੁੱਲਰ ਕੁੱਟਣਾ ਜਿਹਨੂੰ ਕਹਿੰਦੇ ਆ। ਤੇ ਉਹ ਵੀ 2 ਮਿੰਟ ਵਿੱਚ ਰੈਸਪੀ ਤਿਆਰ ਹੋ ਜਾਂਦੀ ਹੈ ਤੇ ਸਰਦੀਆਂ ਵਿੱਚ ਬਹੁਤ ਮਜ਼ਾ ਆਉਂਦਾ ਖਾਣ ਦਾ। ਚਾਣੀ ਹੁਣ ਤਿਆਰ ਹੋ ਚੁੱਕੀ ਹੈ, ਪਰ ਹਜੇ ਇਹ ਜਿਹੜਾ ਇਹਦੇ ਵਿੱਚ ਥੋੜਾ ਕੱਚਾ ਪਾਣਾ ਗੁੜ ਵਿੱਚ। ਤੇ ਇਹਨੂੰ ਅਸੀਂ ਚੈੱਕ ਕਰਨ ਲਈ ਮੈਂ ਤੁਹਾਨੂੰ ਦੱਸਦੀ ਕਿੱਦਾਂ ਚੈੱਕ ਕਰਨਾ ਹੈ। ਇਹਨੂੰ ਅਸੀਂ ਪਾਣੀ ਵਿੱਚ ਪਾ ਲੈਂਦੇ ਹਾਂ। ਥੋੜੇ ਜਿਹੇ ਗੁੜ ਨੂੰ, ਨੋਰਮਲ ਪਾਣੀ ਤੁਸੀਂ ਲੈ ਲੈਣਾ, ਥੋੜੇ ਜਿਹੇ ਗੁੜ ਨੂੰ ਪਾਣੀ ਵਿੱਚ ਪਾਉਣਾ ਹੈ। ਤੇ ਇੱਥੇ ਅਸੀਂ ਚੈੱਕ ਕਰਾਂਗੇ ਕਿ ਤਿਆਰ ਹੋਇਆ ਜਾਂ ਨਹੀਂ। ਇਹ ਦੇਖੋ ਗੁੜ ਨੀਚੇ ਨਹੀਂ ਬੈਠਾ, ਮਤਲਬ ਬਣ ਚੁੱਕਾ, ਪਰ ਫਿਰ ਵੀ ਥੋੜਾ ਜਿਹਾ 2 ਮਿੰਟ ਇਹਨੂੰ ਰਹਿਣ ਦਿੰਦੇ। ਤੇ ਹੁਣ ਇਹਨੂੰ ਚੈੱਕ ਕਰਦੇ ਤੋੜ ਕੇ। ਜੇ ਤਾਂ ਚੰਗੀ ਤਰ੍ਹਾਂ ਟੁੱਟ ਗਿਆ, ਦੇਖੋ ਇਹ ਕੁਰਕਰਾ ਹੋ ਗਿਆ ਨਾ, ਇਹਦਾ ਮਤਲਬ ਕਿ ਇਹ ਬਣ ਚੁੱਕੀ ਹੈ। ਤੇ ਇੰਨੀ ਦੇਰ ਨੂੰ ਆ ਗਿਆ ਸੀ ਗੁਰਸਾਹਿਬ ਤੇ ਮੇਰਾ ਕੰਮ ਖਰਾਬ ਹੋ ਗਿਆ। ਇੱਥੇ ਗੁੜ ਮੇਰਾ ਜ਼ਿਆਦਾ ਲਾਲ ਹੋ ਗਿਆ, ਇਹ ਦੇਖੋ। ਤੇ ਇਹ ਮੈਂ ਬੇਕਿੰਗ ਸੋਡਾ ਪਾਇਆ ਹੋਇਆ 1 ਚਮਚ। ਇਹਦੇ ਨਾਲ ਹੀ ਵਿੱਚ ਜਿਹੜੀ ਜਾਲੀ ਬਣਦੀ ਹੈ, ਬੇਕਿੰਗ ਸੋਡਾ ਮਤਲਬ ਮਿੱਠਾ ਸੋਡਾ 1 ਚਮਚ ਪਾਉਣਾ। ਤੇ ਮੇਰਾ ਗੁੜ ਥੋੜਾ ਲਾਲ ਹੋ ਗਿਆ ਜ਼ਿਆਦਾ। ਮੈਂ ਬਣਾਉਣ ਨੂੰ ਤੇ ਹੋਰ ਵੀ ਵੀਡੀਓ ਬਣਾ ਸਕਦੀ ਸੀ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਇੱਥੇ ਤੁਹਾਨੂੰ ਬਹੁਤ ਧਿਆਨ ਦੇਣ ਦੀ ਲੋੜ ਹੈ। ਮੇਰਾ ਬੱਚਾ ਆ ਗਿਆ, ਮੈਂ ਧਿਆਨ ਉਹਦੇ ਵੱਲ ਦੇ ਦਿੱਤਾ ਤੇ ਥੋੜਾ ਜਿਹਾ ਗੁੜ ਲਾਲ ਹੋ ਗਿਆ, ਪਰ ਫਿਰ ਵੀ ਠੀਕ ਸੀ ਖਾਣ 'ਚ। ਖਾ ਕੇ ਦੇਖਿਆ ਠੀਕ ਸੀ, ਪਰ ਥੋੜਾ ਜਿਹਾ ਹਲਕਾ ਲਾਈਟ ਹੁੰਦਾ ਗੁੜ ਤਾਂ ਹੋਰ ਵੀ ਵਧੀਆ ਲੱਗਣਾ ਸੀ। ਇਹ ਮੈਂ ਥਾਲੀ ਵਿੱਚ ਕੱਢ ਕੇ ਤੇ ਇਹਦੇ ਉੱਤੇ ਮੂੰਗਫਲੀ ਪਾ ਦਿੱਤੀ ਹੋਈ। ਤੁਸੀਂ ਜਿਹੜੇ ਮਰਜ਼ੀ ਡਰਾਈ ਫਰੂਟ ਪਾ ਸਕਦੇ ਉੱਤੇ। ਮੈਂ ਤੇ ਬਚਪਨ ਵਾਂਗੂ ਬਣਾ ਰਹੀ ਹਾਂ ਜਿੱਦਾਂ ਬਚਪਨ 'ਚ ਖਾਈਦਾ ਸੀ, ਮੂੰਗਫਲੀ ਤੇ ਸੌਂਫ ਵਾਲਾ। ਇਹ ਸੌਂਫ ਉੱਤੇ ਪਾ ਦਿੱਤੀ ਹੋਈ ਹੈ। ਤੇ ਇਹਨੂੰ ਹੁਣ ਅਸੀਂ 10-15 ਮਿੰਟ ਲਈ ਛੱਡ ਦਿੰਦੇ ਹਾਂ। ਤੇ ਇਹ ਦੇਖੋ 10-15 ਮਿੰਟ ਤੋਂ ਬਾਅਦ ਹੁਣ ਅਸੀਂ ਇਹਨੂੰ ਚੈੱਕ ਕਰਦੇ ਹਾਂ ਹੱਥ ਲਗਾ ਕੇ। ਤੇ ਮੈਂ ਚੈੱਕ ਕੀਤਾ ਹੈ ਤੇ ਹੋ ਚੁੱਕਾ ਹੈ ਕੜਕ। ਤੇ ਹੁਣ ਥਾਲੀ ਨੂੰ ਥੋੜਾ ਜਿਹਾ ਦਬਾ ਕੇ ਨੀਚੋਂ, ਤੇ ਦੇਖੋ ਆਸਾਨੀ ਨਾਲ ਹੀ ਨਿਕਲ ਗਿਆ ਹੈ ਤੇ ਟੁੱਟ ਵੀ ਆਸਾਨੀ ਨਾਲ ਹੀ ਰਿਹਾ ਹੈ। ਤੇ ਖਾਣ ਵਿੱਚ ਵੀ ਬਹੁਤ ਟੇਸਟੀ ਸੀ। ਤੁਸੀਂ ਵੀ ਬਣਾਇਓ, 2 ਮਿੰਟ 'ਚ ਰੈਸਪੀ ਤਿਆਰ ਹੋ ਜਾਂਦੀ ਹੈ। ਮੈਨੂੰ ਬਸ ਵੀਡੀਓ ਬਣਾਉਣ 'ਚ ਥੋੜਾ ਟਾਈਮ ਲੱਗ ਗਿਆ, ਨਹੀਂ ਤਾਂ ਬਣਾਉਣ ਨੂੰ ਝੱਟ ਬਹੁਤ ਜਲਦੀ ਰੈਸਪੀ ਝਟਪਟ ਤਿਆਰ ਹੋ ਜਾਂਦੀ ਹੈ। ਜ਼ਰੂਰ ਬਣਾ ਕੇ ਖਾਇਓ ਤੇ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਅੱਗੇ ਵੀਡੀਓ ਸ਼ੇਅਰ ਕਰਿਆ ਕਰੋ। ਬਾਏ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ।